ਪੂਰੇ ਵਰਲਡ ਦੇ ਫੂਡ ਦੇ ਟੇਸਟ ਨੂੰ ਅਗਰ ਕੋਈ ਬੰਦਾ ਟੱਕਰ ਦਿੰਦਾ ਨਾ ਤਾਂ ਮੇਰਾ ਵੱਡਾ ਵੀਰ ਦਮਨ ਜਾਣੇ ਕਿ ਹੀਰਾ ਪਨੀਰ ਵਾਲਾ ਆ ਗਿਆ ਹੀਰਾ ਤੇ ਛਾ ਗਿਆ ਹੀਰਾ। ਜਿਹੜੇ ਵੀਰ ਨੂੰ ਤੁਸੀਂ ਅਕਸਰ ਹੀ ਇੰਟਰਨੈੱਟ ਦੇ ਉੱਤੇ ਦੇਖਦੇ ਹੋ ਜਿਹਦਾ ਟੇਸਟ ਤੁਸੀਂ ਜਾ ਕੇ ਪਹਿਲਾਂ ਤਾਂ ਅੰਮ੍ਰਿਤਸਰ ਦੇ ਵਿੱਚ ਵਿਜ਼ਿਟ ਕਰਿਓ, ਬਾ ਕਮਾਲ ਟੇਸਟ ਆ। ਅੱਜ ਮੈਂ ਅਤੇ ਮਾਮਾ ਜੀ ਸਮੇਤ ਫੈਮਿਲੀ, ਵਾਕਈ ਵੀਰ ਦਮਨ ਸੱਚਿਓਂ ਦਿਲ ਦਾ ਹੀਰਾ ਬੰਦਾ। ਐਵੇਂ ਨਹੀਂ ਭਰਾ ਵੀਡੀਓ 'ਚ ਕਹਿੰਦਾ ਵੀ ਮੈਂ ਇਕੱਲਾ ਉਂਗਲ 'ਚ ਪਾਉਣ ਵਾਲਾ ਹੀਰਾ ਨਹੀਂ, ਇਹ ਸੱਚੀ ਗੱਲ ਹੀ ਕਹਿੰਦਾ ਭਰਾ। ਬਾਕੀ ਅੰਮ੍ਰਿਤਸਰ ਜਦੋਂ ਵੀ ਜਾਊਂ ਇੱਕ ਵਾਰੀ ਹੀਰਾ ਪਨੀਰ ਵਾਲਾ ਭਰਾ ਕੋਲ ਜ਼ਰੂਰ ਵਿਜ਼ਿਟ ਕਰਕੇ ਆਇਓ, ਵਰਲਡ ਦਾ ਘੈਂਟ ਫੂਡ ਮਿਲੂਗਾ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ। ਅੱਜ ਮੇਰਾ ਭਰਾ ਗੈਰੀ ਬਾਈ ਆਇਆ ਆਪਣੇ ਕੋਲ, ਬਹੁਤ ਬਹੁਤ ਧੰਨਵਾਦ ਵੀਰੇ, ਲਵ ਯੂ ਬਾਈ ਯਾਰ ਭਰਾ ਨੂੰ। ਮੈਂ ਆ ਗਿਆ ਹੀਰਾ ਤੇ ਛਾ ਗਿਆ ਇੱਕ ਗੱਲ ਵੀਰੇ, ਛਾ ਗਿਆ ਹੀਰਾ ਖਾਣੇ 'ਚ ਤਾਂ ਵੀਰੇ ਛਾ ਗਿਆ। ਦੇਖਿਆ ਸੀ ਇੰਟਰਨੈਟ 'ਤੇ, ਦੇਖਿਆ ਸੀ ਅੱਜ ਵੀਰੇ ਨੂੰ ਮਿਲੇ ਵੀਰਾ ਸੱਚੀ ਦਿਲ ਦਾ ਹੀਰਾ। ਸਹੀ ਗੱਲ ਆ ਬਸ ਯਾਰ, ਐਵੇਂ ਨੀ ਕੋਈ ਰੂੰ ਵਾਲੇ ਪਕੌੜੇ ਕਹਿੰਦਾ ਇਹਨਾਂ ਨੂੰ ਜੀ, ਨੈਕਸਟ ਲੈਵਲ ਆ। ਐਵੇਂ ਨੀ ਹੀਰਾ ਕਹਿੰਦਾ ਵੀ ਪਕੌੜੇ ਮੇਰੇ ਖਾ ਜਾਓ, ਜੇ ਕੋਈ ਬਿਮਾਰ ਹੋ ਗਿਆ ਇਲਾਜ ਦੇ ਪੈਸੇ ਮੈਂ ਦੇਊਂਗਾ। ਆ ਗਿਆ ਹੀਰਾ, ਇਹਦਾ ਸਾਰਾ ਕੁਝ, ਇਹਦਾ ਸਾਰਾ ਕੁਝ ਕਰਦਾ, ਦੁਨੀਆ ਦਵਾਨੀ ਆ ਬੰਦੇ ਦੀ, ਪਾਗਲ ਆ। ਨੈਕਸਟ ਲੈਵਲ ਕੰਮ, ਮੈਨੂੰ ਚੈਲੰਜ ਆ, ਪੂਰੀ ਦੁਨੀਆ ਤੇ ਪਨੀਰ ਵਾਲੇ ਪਕੌੜੇ ਦਾ ਸਵਾਦ ਨੀ ਹੋਣਾ, ਚੈਲੰਜ ਆ। ਸਹੀ ਹੈ,